Venerable AO Ma'am, Mrs. Kevaljeet Kaur, and respected both coordinator, Mr. Devinder Singh Thakur, Mrs. Reena Thakur. Dignitaries and respectable parents and worthy teacher, all the students which are present here, on the behalf of Ambrosial family, you are hearty welcome here. We are celebrating our annual function cum prize distribution function. And all of you know that annual function is an important and unignorable part of our education. It recognizes the worth of the students in publicly. It inspires them to achieve more and more in future. The moment when their names and achievements are read before the dignitaries, and when they are called for receiving their award by the hands of chief guest, this moment really is very emotional, memorable, inspiring, and everlasting. It inspires the other students to do better in their life for receiving such award for future. Ambrosial, all of you know what is the meaning of Ambrosial. Ambrosial meaning is the home of God. And it is also the name of a famous flower which is devoted to Lord Brahma. So it is the place where God lives. It is a place where knowledge is collected. It is a place where stream of knowledge flows freely. It is a place where the worshipper and the worship works together. It is a place where society lives. So you are very lucky that your children are getting education in this institute. Ambrosial is falls in the category of ideal school, having an ideal staff and ideal environment for the education. We are very thankful to the respective parents, respective invitees, and dignitaries. Having a busy schedule, you honored us with your precious presence here. So once again, on the behalf of Ambrosial family, with the depth of hearts, you are hearty welcome here. Thank you very much and have a nice day. So now I am going to mera murshid uccha te assi ucchiyan de naal lai sadke jaiye unna ucchiyan de jinna neeviyan naal nibhai te je main eho kahan rehmat teri mohtaj hai mere gunahan di rehmat teri मोहताज है मेरे गुनाहां दी के मेरे बगैर तू भी खुदा ना हुंदा के मेरे बगैर तू भी खुदा ना हुंदा एवें बंदिया फजूल गिला तेरे दिल दा एवें बंदिया फजूल गिला तेरे दिल दा रब दे हुकम तो बगैर ते पत्ता भी नहीं हिलदा रब दे हुकम तो बगैर ते पत्ता भी नहीं हिलदा ते इस दे नाल ही मैं प्रोग्राम दा आगाज़ कर दी हाँ कहिंदे ने जे हर एक काम नूं शुरू करन तो पहला परम परमात्मा नूं याद किया जावे तां ओ शुभ मन्या जांदा है क्योंकि कहिंदे ने कि जेकर आगाज़ रब दे नाम नाल किया जावे तां सब टीचे सर हो जाया करदे ने मंजलां मिल जाया करदियां ने मंजलां मिल जाया कर दिया ने ते फिर बंदे नू किसे इंसान दे आसरे दी लोड़ नहीं रहिंदी सो उस सच्चे रब नू याद करदे होए मेरे जतिंदर कौर वालों सब नू फुल्लां दी महक खिलारदी होई सत श्री अकाल मेरे वालों हाजरी कबूल करो सब नू जी आया आखदी हाँ हाँ जी जिवें कि असी जानदे हाँ
ਅੱਜ ਆਪਣੇ ਸਕੂਲ ਅੰਬਰੋਜ਼ੀਅਲ ਪਬਲਿਕ ਦਾ 10ਵਾਂ ਵਰਾ ਆਪਣੇ ਅੰਬਰੋਜ਼ੀਅਲ ਪਰਿਵਾਰ ਨਾਲ ਮਨਾ ਰਹੇ ਹਾਂ ਅਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਭ ਦਾ ਸਵਾਗਤ ਸਾਡੇ ਵਿਹੜੇ ਵਿੱਚ ਕੀਤਾ ਜਾਂਦਾ ਹੈ ਅਤੇ ਇਸ ਦੇ ਨਾਲ ਹੀ ਮੈਂ ਸਰਦਾਰ ਨਾਮ ਸਿੰਘ ਬੁੱਟਰ ਜੀ ਨੂੰ ਵਧਾਈ ਦਿੰਦੇ ਹੋਏ ਦਿੰਦੀ ਹਾਂ ਕਿ ਅੱਜ ਆਪਾਂ ਆਪਣੀਆਂ ਖੁਸ਼ੀਆਂ ਦਾ 10ਵਾਂ ਵਰਾ ਮਨਾ ਰਹੇ ਹਾਂ। ਕਿਤੇ ਅੱਜ ਕੱਲ੍ਹ ਬੰਦਾ ਅੱਖਾਂ ਤੋਂ ਪਹਿਚਾਣ ਨਹੀਂ ਹੁੰਦਾ ਹੱਦ ਹੋ ਗਈ ਲੱਖਾਂ ਤੋਂ ਪਹਿਚਾਣ ਨਹੀਂ ਹੁੰਦਾ। ਪਾਲਿਆ ਸੀ ਜਿੰਨਾ ਹੱਥਾਂ ਨੇ ਵੱਡਾ ਹੋ ਕੇ ਇਹਨਾਂ ਕੀ ਬਣ ਜਾਣਾ। ਉਹਨਾਂ ਹੱਥਾਂ ਤੋਂ ਪਹਿਚਾਣ ਨਹੀਂ ਹੁੰਦਾ। ਕਹਿੰਦੇ ਨੇ ਨਾਲ ਬਰੀਕੀ ਹਰ ਇੱਕ ਪਹਿਲੂ ਵੇਖਣਾ ਪੈਂਦਾ ਏ ਬੰਦਾ ਇੱਕ ਦੋ ਪੱਖਾਂ ਤੋਂ ਪਹਿਚਾਣ ਨਹੀਂ ਹੁੰਦਾ। ਸਾਥੀਓ, ਭੀੜ ਚਾਲ 'ਚ ਮਿਲ ਗਈ ਸਾਰੀ ਦੁਨੀਆ। ਅੱਜ ਕੱਲ੍ਹ ਰੱਬ ਪੱਗਾਂ ਜਾਂ ਪਰਨਿਆਂ ਤੋਂ ਪਹਿਚਾਣ ਨਹੀਂ ਹੁੰਦਾ ਸੋ ਹਰ ਇਨਸਾਨ ਜ਼ਿੰਦਗੀ ਦੇ ਰਾਹ ਵਿੱਚ ਆਪਣੇ ਆਪਣੇ ਰਾਹ ਬਣਾ ਕੇ ਉਸ ਨੂੰ ਪੂਰਾ ਕਾਮਯਾਬ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਸ਼ੋਹਰਤ ਅਤੇ ਪੂਰਾ ਕਾਮਯਾਬ ਵੀ ਹੁੰਦਾ ਹੈ ਅਤੇ ਸ਼ੋਹਰਤ ਇਹੋ ਜਿਹੀ ਚੀਜ਼ ਹੈ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਮੰਜ਼ਿਲ ਜ਼ਰੂਰ ਮਿਲਦੀ ਹੈ। ਇੱਕ ਇਹੋ ਜਿਹਾ ਇਨਸਾਨ ਜਿਸਨੇ ਛੋਟੀ ਉਮਰ ਵਿੱਚ ਮਿਹਨਤ ਕੀਤੀ ਅਤੇ ਅੱਜ ਇਸ ਮੁਕਾਮ 'ਤੇ ਪਹੁੰਚਿਆ ਹੈ, ਤੁਸੀਂ ਸਮਝ ਹੀ ਗਏ ਹੋ। ਹਾਂਜੀ, ਮੈਂ ਅੰਬਰੋਜ਼ੀਅਲ ਪਬਲਿਕ ਸਕੂਲ ਦੇ ਚੇਅਰਮੈਨ ਮਾਨਯੋਗ ਸਰਦਾਰ ਨਾਮ ਸਿੰਘ ਬੁੱਟਰ ਜੀ ਦਾ ਸਵਾਗਤ ਕਰਦੀ ਹਾਂ, ਜਿਨ੍ਹਾਂ ਨੇ ਅੰਬਰੋਜ਼ੀਅਲ ਪਰਿਵਾਰ ਦੀ ਮਹਿਕ ਦੀ ਫੁਲਵਾੜੀ ਨੂੰ ਆਪਣੀ ਮਿਹਨਤ ਦੇ ਨਾਲ ਸਿੰਜਿਆ ਹੈ। ਅਤੇ ਉਸ ਤੋਂ ਬਾਅਦ ਮੈਂ ਸਾਡੇ ਸਕੂਲ ਦੇ ਮੁੱਖ ਅਧਿਆਪਕ ਮਿਸਟਰ ਤੇਜ ਸਿੰਘ ਠਾਕੁਰ ਜੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਅਤੇ ਪ੍ਰੋਗਰਾਮ ਵਿੱਚ ਸਵਾਗਤ ਕਰਦੀ ਹਾਂ, ਜਿਨ੍ਹਾਂ ਨੇ ਸਰਦਾਰ ਬੁੱਟਰ ਜੀ ਦੀ ਫੁਲਵਾੜੀ ਦੇ ਸਾਰੇ ਫੁੱਲਾਂ ਨੂੰ ਇੱਕ ਧਾਗੇ ਵਿੱਚ ਪਰੋ ਕੇ ਰੱਖਿਆ ਹੈ। ਕਿਉਂਕਿ ਕਹਿੰਦੇ ਹਨ ਕਿ ਇੱਕ ਜੁਆਇੰਟ ਫੈਮਿਲੀ ਵਿੱਚ ਰਹਿਣਾ ਬੜਾ ਔਖਾ ਹੁੰਦਾ ਹੈ ਅਤੇ ਉਸ ਪਰਿਵਾਰ ਨੂੰ ਇੱਕ ਮੁੱਠ ਰੱਖਣ ਵਾਲੇ ਘਰ ਦੇ ਮੁਖੀ ਦੇ ਸਿਰ 'ਤੇ ਬਹੁਤ ਭਾਰੀ ਜ਼ਿੰਮੇਵਾਰੀ ਹੁੰਦੀ ਹੈ ਅਤੇ ਇੱਥੇ ਇਹ ਜ਼ਿੰਮੇਵਾਰੀ ਮਿਸਟਰ ਤੇਜ ਸਿੰਘ ਠਾਕੁਰ ਜੀ ਬੜੇ ਸੋਹਣੇ ਢੰਗ ਨਾਲ ਨਿਭਾ ਰਹੇ ਹਨ। ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਉਸ ਤੋਂ ਬਾਅਦ ਮੈਂ ਮੈਡਮ ਕੇਵਲਜੀਤ ਕੌਰ ਜੀ ਨੂੰ ਜੀ ਆਇਆਂ ਆਖਦੀ ਹਾਂ, ਜੋ ਇੱਕ ਵਧੀਆ ਸਲਾਹਕਾਰ ਵਜੋਂ ਇਸ ਪਰਿਵਾਰ ਵਿੱਚ ਆਪਣਾ ਫਰਜ਼ ਨਿਭਾ ਰਹੇ ਹਨ। ਕਦੇ ਗੁੱਸੇ ਨਾਲ ਅਤੇ ਕਦੇ ਪਿਆਰ ਨਾਲ ਸਾਨੂੰ ਹਰ ਇੱਕ ਤਜਰਬਾ ਦੇ ਰਹੇ ਹਨ। ਅਤੇ ਨਾਲ ਹੀ ਮੈਂ ਕੋਆਰਡੀਨੇਟਰ ਮਿਸਟਰ ਦਵਿੰਦਰ ਸਿੰਘ ਠਾਕੁਰ ਅਤੇ ਮੈਡਮ ਮਰੀਨਾ ਠਾਕੁਰ ਜੀ ਨੂੰ ਵੀ ਜੀ ਆਇਆਂ ਆਖਦੀ ਹਾਂ, ਜੋ ਕਿ ਬੜੇ ਸੋਹਣੇ ਢੰਗ ਨਾਲ ਅਧਿਆਪਕ ਸਹਿਬਾਨਾਂ ਤੋਂ ਸੇਵਾਵਾਂ ਲੈ ਰਹੇ ਹਨ। ਨਾਲ ਹੀ ਮੈਂ ਆਪਣੇ ਅਧਿਆਪਕ ਸਾਥੀਆਂ, ਸੋਹਣੇ ਸੋਹਣੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਅਤੇ ਸਮੂਹ ਇਲਾਕਾ ਨਿਵਾਸੀਆਂ ਦਾ ਸਾਡੇ ਇਸ ਇਨਾਮ ਵੰਡ ਸਲਾਨਾ ਸਮਾਰੋਹ ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਜੀ, ਜ਼ੋਰਦਾਰ। ਬਹੁਤ ਵਧੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਮੈਮ ਜਤਿੰਦਰ ਕੌਰ ਜੀ। ਆਂਸੂ ਨਾ ਹੋਤੇ ਤੋ ਆਂਖ ਖੂਬਸੂਰਤ ਨਾ ਹੋਤੀ, ਆਂਸੂ ਨਾ ਹੋਤੇ ਤੋ ਆਂਖ ਖੂਬਸੂਰਤ ਨਾ ਹੋਤੀ, ਗਮ ਨਾ ਹੋਤੇ ਤੋ ਖੁਸ਼ੀਓ ਕੀ ਕੋਈ ਕੀਮਤ ਨਾ ਹੋਤੀ, ਯੂੰ ਹੀ ਕਰ ਦੇਤੀ ਮਾਂ ਸਭ ਕੀ ਮੁਰਾਦੇ ਪੂਰੀ, ਤੋ ਇਬਾਦਤ ਕੀ ਕੋਈ ਜ਼ਰੂਰਤ ਨਾ ਹੋਤੀ। ਸੋ ਨਾਓ ਟੂ ਪਰਫੋਰਮ ਰਿਚੁਅਲ ਟ੍ਰੈਡੀਸ਼ਨ ਆਈ ਵੁੱਡ ਲਾਈਕ ਟੂ ਕਾਲ ਓਨਰੇਬਲ ਚੇਅਰਮੈਨ ਮਿਸਟਰ ਸਤਨਾਮ ਸਿੰਘ ਬੁੱਟਰ, ਰਿਸਪੈਕਟਡ ਪ੍ਰਿੰਸੀਪਲ ਮਿਸਟਰ ਤੇਜ ਸਿੰਘ ਠਾਕੁਰ, ਵੇਨੇਬਲ ਮੈਮ ਮਿਸਿਸ ਕੇਵਲਜੀਤ ਕੌਰ, ਰਿਸਪੈਕਟਡ ਕੋਆਰਡੀਨੇਟਰ ਮਿਸਟਰ ਦਵਿੰਦਰ ਠਾਕੁਰ ਐਂਡ ਰਿਸਪੈਕਟਡ ਕੋਆਰਡੀਨੇਟਰ ਮਿਸਿਸ ਰੀਨਾ ਠਾਕੁਰ, ਪਲੀਜ਼ ਕਮ ਐਂਡ ਪੇ ਦੇਅਰ ਹਮ ਰਿਗਾਰਡ ਟੂ ਗੋਡੈਸ ਸਰਸਵਤੀ। ਸਟੂਡੈਂਟਸ ਪਲੀਜ਼ ਗਿਵ ਯੋਰ ਬਿਗ ਹੈਂਡਸ।
Yes. Vice Chairperson, Mrs. Kamaljeet Butter, also please come. सच्चा सुच्चा इंसान जीने बनने महान सच्चा सुच्चा इंसान जीने बनने महान सच्चा इंसान जीने बनने महान जेड़ा चाहुंदा है जहान विचों तरना जेड़ा चाहुंदा है जहान विचों तरना आजो जीने सिखी दे स्कूल विच पढ़ना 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 ਇਸ ਦੇ ਨਾਲ ਹੀ ਮੈਂ ਕਿਰਨਦੀਪ ਕੌਰ ਇਸ ਸਕੂਲ ਵਿੱਚ ਪਲੱਸ 2 ਸਟੈਂਡਰਡ ਦੀ ਵਿਦਿਆਰਥਣ ਤੇ ਮੈਂ ਜਰਮਨ 10th ਦੀ ਵਿਦਿਆਰਥਣ ਤੁਹਾਡਾ ਇਸ ਪ੍ਰੋਗਰਾਮ ਵਿੱਚ ਸਵਾਗਤ ਕਰਦੀ ਆ ਤੇ ਤੁਹਾਨੂੰ ਤਹਿ ਦਿਲੋਂ ਸਤਿ ਸ਼੍ਰੀ ਅਕਾਲ ਆਖਦੇ ਹਾਂ ਕਹਿੰਦੇ ਨੇ ਜੀ ਬੜੀ ਔਖੀ ਹੈ ਇਸ਼ਕ ਦੀ ਕਹਾਣੀ ਲਿਖਣਾ ਬੜੀ ਔਖੀ ਹੈ ਇਸ਼ਕ ਦੀ ਕਹਾਣੀ ਲਿਖਣਾ ਪਵਨ ਚੋਟੀਆਂ ਜਿਵੇਂ ਪਾਣੀ ਉੱਤੇ ਪਾਣੀ ਨੂੰ ਪਾਣੀ ਲਿਖਣਾ ਤੇ ਜ਼ਿੰਦਗੀ ਆਪਣੇ ਆਪ ਵਿੱਚ ਬਹੁਤ ਸਾਰੀਆਂ ਗੱਲਾਂ ਸਾਨੂੰ ਸੌਖੀਆਂ ਤੇ ਮੁਸ਼ਕਿਲ ਦੋਵੇਂ ਹੀ ਸਿਖਾ ਦਿੰਦੀ ਹੈ ਤੇ ਇਸ ਦੇ ਨਾਲ ਹੀ ਅਸੀਂ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ ਆਪਣਾ ਅੱਜ ਦਾ ਪ੍ਰੋਗਰਾਮ ਲੈ ਕੇ ਜਿਸ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਤੇ ਖੇੜੇ ਅੱਗੇ ਆ ਰਹੇ ਨੇ ਤੇ ਇਸ ਦੇ ਨਾਲ ਹੀ ਸਾਡੀ ਪਹਿਲੀ ਆਈਟਮ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਪਰ ਉਸ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗੀ ਆਪਣੇ ਸਕੂਲ ਦੇ ਅਥਾਰਟੀ ਮੈਂਬਰਸ ਦਾ ਆਪਣੇ ਟੀਚਰਸ ਦਾ ਤੇ ਸਪੈਸ਼ਲੀ ਮਿਸਿਸ ਜਤਿੰਦਰ ਕੌਰ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਖੜਨ ਦਾ ਕੌਨਫੀਡੈਂਸ ਦਿੱਤਾ ਤੇ ਹੁਣ ਅਸੀਂ ਪ੍ਰੈਜੈਂਟ ਕਰਨ ਜਾ ਰਹੇ ਹਾਂ ਆਪਣੀ ਫਸਟ ਆਈਟਮ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ ਕਹਿੰਦੇ ਨੇ ਜੀ ਕਿ ਕਿਸੇ ਵੀ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ ਤੇ ਇਸ ਦੇ ਲਈ ਸਾਡੇ ਸਕੂਲ ਦੇ ਬੱਚੇ ਤੁਹਾਡੇ ਸਾਹਮਣੇ ਇੱਕ ਰਿਲੀਜੀਅਸ ਸੌਂਗ ਪੇਸ਼ ਕਰਨ ਜਾ ਰਹੇ ਹਨ ਤਾਂ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕਰੋ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ ਜੀ ਵੈਲਕਮ ਦੇ ਵਿਦ ਹਿਊਜ ਰਾਊਂਡ ਆਫ ਅਪਲੌਜ਼ ਛਕੋ ਦਾ ਲਾਇਆ ਹੋਕਾ ਇਹ ਸੋਚ ਸੱਚੀ ਕਰਤਾਰ ਦੀ ਹੈ ਇੱਕ ਦਿਨ ਪਾਣੀ ਧਰਤੀ
ਚੱਲ ਪਈ ਮਾਰਦੀ ਹੈ ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉੱਗਣਾ ਏ ਕਦੋਂ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ ਡੁੱਬਣਾ ਏ ਉਹ ਕੋਈ ਸਿਆਸਤ ਵੱਟਾਂ ਉੱਤੇ ਅੱਕ ਨਹੀਂ ਲਾ ਸਕਦੀ